आओ रसरणों करी पवित्र सारे कह दियो जी वाहेगुरु जी का खालसा वाहेगुरु जी की फतेह। जिमें कि गुरु प्यारियो पिछला महीना जो कत्तक दा है सतगुरु जी की दया सतगुरु जी की मेहर करता उन्होंने भाणे अंदर बतीत होया मालिक ने दया की उस तरह अज जो है नवा महीना मंगर का जो है आरंभ होया है। सतगुरु के अगे अरदास बेनती सारे नाम बाणी दाता गुरसिखी दाता दरु करो गुरसिखी दाता बख्शे अते सतगुरु को अगे अपना यही अरदास बेनती करने हचे पिता वाहिगुरु जीओ दरु करो नाम दियां दाता बख्शो क्योंकि सब तो वड्डी दात ही यही है गुरु प्यारियो कि सानू मालिक दे नाम दी दात मिल जाए क्योंकि पातशाह कहिंदे ने कहिंदे मांगना मांगन नीका हर जस गुर ते मांगना गुरु को यही मंगना कि सच्चे पातशाह अपना हर जस दो अपना नाम दो विसर नाही दातार अपना नाम दे गुण गावा दिन रात नानक चाहो हर वेले साडा चाहो बन जाए साडा प्यार पै जाए मालिक दे नाम नाल गुरमंत्र नाल ताकि साढ़े जीवन की जिहड़ी बाजी जिहड़ी है वह आप जित के जाइए गुरु प्यारियो आप आए ही इस संसार के विच गुरु प्यारियो मालिक दे नाम नू पाण वास्ते हाँ अते उस परमात्मा विच लीन होण वास्ते क्योंकि सतगुरु जी ने पहले ही बाणी दे आरंभ विच ही कह दिता है किरत करम के बिछड़े कर किरपा मिलो राम कि अकाल पुरख वाहिगुरु जी अपा करमा अपने करमा करके तेरे को बिछड़ चुके हाँ होर कोई कारण नहीं जिस कारण आप बिछड़े हाँ अपा अपने करमा करके ही बिछड़ गए हाँ क्योंकि गुरुख प्यारियो मालिक ने पिछले महीने में उपदेश बख्शिया ना कि कत्तक करम कमावने दोष ना काहू जोग परमेश्वर ते पुलिया व्यापन सभे रोग प्रभुपति परमेश्वर तू भुलन करके ही सानू सारे रोग व्यापते हैं सानू सारे रोग लगते हैं जिमें कि तन दे रोग है उसका इलाज डॉक्टर को हुंदा इसे तरह मन का रोग जो है जो सतगुरु जी सानू समझाना किया इस देही अंदर पंच चोर वसे काम करो लोह मोह हंकारा ये जड़े रोग जड़े है सानू काम दे क्रोध दे लोभ दे मोह दे हंकार दे इस रोग राही आपां पता नहीं किन्ने जीवन जिहड़े बतीत कर चुके हाँ जो पातशाह कहिंदे ने सुखनी साहिब दी बाणी च वैर विरोध काम क्रोध मोह झूठ विकार लोभ मोह त्रोह याहू जुगत बिहाने के जनम सतगुरु कहिंदे जुगतियां करके ये तरीके करके आपां बड़े जन्म बतीत कर चुके हाँ कई जन्म तो हुण सच्चे पिता वाहिगुरु जी आप जी ने कृपा की है हुण सानू रख लो अपने नाम दियां बाणी दातां बख्शो ताकि ये चीज़ा तो आप परे हो के तेरे गुण गा के तेरे विच समा जाइए तो सतगुरु जी ने सानू बख्शिश की है 12 माह का हर महीने सानू उपदेश बख्शते हैं 12 माह की बाणी 2 वारी आई है एक तुखारी राग विच है जो साहब श्री गुरु नानक पातशाह जी ने लिखी हुई है उन्हां दी पवित्र रसना तो ये बाणी उतरी है अते जो ये बाणी जो आप हर महीने पढ़ने हाँ ये साहब श्री गुरु अर्जन देव जी महाराज जी अते ये मांझ राग विच है 12 माह बाणी का नाम है मांझ राग है महला 5वां पंचम पिता साहब श्री गुरु अर्जन देव जी महाराज जी पवित्र रसना तो शब्द उच्चारण होए घर चौथा चौथे घर विच गाना है एक ओंकार सतगुर प्रसाद ये मंगलाचरण है सतगुरु जी ने कृपा की है कि वह मालिक जो एक है अते वह तिना गुणा तो परे है त्रिगुण तो परे है वह ये माया दे विच नहीं आता अते माया उसकी बनाई हुई है अते वह गुरु की कृपा नाल मिलता है तो पातशाह की कहते हैं कहते मंगर माहे सुहंदियाँ हर पीर संग बैठड़ियाँ तिनकी सोभा क्या गणी जे साहिब मिलड़ियाँ जिमें कि एक उदाहरण तौर पर ले लीए जिमें एक सुहागन इस्त्री होंदी है वो अपने प्रभु उसका पति होंदा है कि
ਉਹ ਜਿਵੇਂ ਕਿ ਇੱਕ ਪਤੀ ਦੇ ਨਾਲ ਬਹਿੰਦੀ ਹੈ, ਜਦੋਂ ਉਹ ਸੋਭਨੀਕ ਬਣ ਜਾਂਦੀ ਹੈ, ਜਿਹੜੀ ਆਪਣੇ ਪਤੀ ਦੇ ਅੰਗ ਸੰਗ ਰਹਿੰਦੀ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਆਪਾਂ ਵੀ ਸਾਰੇ ਉਸ ਮਾਲਕ ਦੀਆਂ ਜੀਵ ਇਸਤਰੀਆਂ ਹਾਂ। ਜਦੋਂ ਆਪਾਂ ਪਰਮਾਤਮਾ ਦੇ ਅਧੀਨ ਹੋ ਜਾਈਏ, ਪਰਮਾਤਮਾ ਨੂੰ ਆਪਣਾ ਤਨ ਆਪਣਾ ਮਨ ਸੌਂਪ ਦਈਏ, ਤੇ ਆਪਾਂ ਵੀ ਗੁਰਮੁਖ ਪਿਆਰਿਓ ਉਸ ਦੀਆਂ ਸੁਹਾਗਣਾਂ ਬਣ ਜਾਣਗੀਆਂ। ਜਿੱਦਾਂ ਕਿ ਆਪਾਂ ਜਦੋਂ ਉਸ ਮਾਲਕ ਨੂੰ ਚੇਤੇ ਨਹੀਂ ਕਰਾਂਗੇ ਤਾਂ ਆਪਾਂ ਦੁਹਾਗਣ ਹੋ ਜਾਵਾਂਗੇ, ਕਿਉਂਕਿ ਪਾਤਸ਼ਾਹ ਸੁਹਾਗਣ ਸ਼ਬਦ ਵੀ ਆਇਆ ਬਾਣੀ ਵਿੱਚ, ਦੁਹਾਗਣ ਸ਼ਬਦ ਵੀ ਆਇਆ। ਤੇ ਅਸਲ ਵਿੱਚ ਉਹੀ ਸੁਹਾਗਣ ਹੈ ਜਿਹਦਾ ਆਪਣੇ ਪਤੀ ਨਾਲ ਪਿਆਰ ਹੁੰਦਾ ਹੈ, ਜੋ ਆਪਣੇ ਪਤੀ ਦੇ ਸੰਗ ਰਹਿੰਦੀ ਹੈ, ਉਹੀ ਸੁਹਾਗਣ ਬੋਲਿਆ ਗਿਆ ਦੁਨਿਆਵੀ ਤੌਰ 'ਤੇ ਵੀ। ਅਤੇ ਵਿੱਦਿਆ ਸਤਿਗੁਰੂ ਜੀ ਜੋ ਹੈ, ਜੋ ਉਪਦੇਸ਼ ਹੈ, ਉਹਦੇ ਵਿੱਚ ਸੁਹਾਗਣ ਬੋਲਿਆ ਹੈ, ਜੋ ਆਪਣੇ ਪ੍ਰਭੂ ਪਤੀ ਨੂੰ, ਵਾਹਿਗੁਰੂ ਜੀ ਨੂੰ ਆਪਣਾ ਅੰਗ ਸੰਗ ਸਭ ਕੁਛ ਉਸ ਨੂੰ ਸੌਂਪਦੀ ਹੈ। ਅਤੇ ਆਪਾਂ ਸਾਰੇ ਉਸ ਦੀਆਂ ਜੀਵ ਇਸਤਰੀਆਂ ਹਾਂ। ਅਤੇ ਪਾਤਸ਼ਾਹ ਕਹਿੰਦੇ ਆ ਮੰਗਰ ਮਾਹੇ ਸੁਹਾਂਦੀਆਂ, ਉਹ ਜੀਵ ਇਸਤਰੀਆਂ ਮੰਗਰ ਦੇ ਮਹੀਨੇ ਵਿੱਚ ਸੋਹਣੀਆਂ ਲੱਗਦੀਆਂ ਹਨ, ਸੋਹਣੀਆਂ ਹੁੰਦੀਆਂ ਹਨ, ਹਰ ਪਿਰ ਸੰਗ ਬੈਠੜੀਆਂ, ਜਿਹੜੇ ਆਪਣੇ ਪ੍ਰਭੂ ਪਤੀ ਨਾਲ ਬੈਠੀਆਂ ਹੁੰਦੀਆਂ। ਹੁਣ ਪ੍ਰਭੂ ਪਤੀ ਨਾਲ ਬਹਿਣਾ ਕੀ ਹੈ? ਬਹਿਣਾ ਹੈ ਗੁਰੂਖ ਪਿਆਰਿਓ ਹਰ ਵੇਲੇ ਉਸ ਮਾਲਕ ਦਾ ਨਾਮ ਸਿਮਰਨ ਕਰਨਾ, ਜੋ ਪਾਤਸ਼ਾਹ ਕਹਿੰਦੇ ਜੇਤੇ ਸਾਸ ਗਰਾਸ ਮੰਨ ਲਿੱਤਾ ਤੇਤੇ ਹੀ ਗੁਣਗਾਈ। ਜਿੰਨੇ ਵੀ ਸਵਾਸ ਗਰਾ ਸਵਾਸ ਲੈਂਦਾ ਹੈ ਮਾਲਕ, ਇਹ ਜੋ ਜੀਵ ਹੈ, ਸਵਾਸ ਅੰਦਰ ਜਾਂਦਾ ਹੈ ਬਾਹਰ ਆਉਂਦਾ ਹੈ, ਜਿੰਨੇ ਵੀ ਇਹ ਸਵਾਸ ਗਰਾਸ ਕ੍ਰਿਆ ਕਰਦਾ, ਹਰ ਸਵਾਸ ਗਰਾਸ ਨਾਲ, ਹਰ ਸਵਾਸ ਨਾਲ ਮਾਲਕ ਦੇ ਨਾਮ ਦੀ, ਬਾਬੇ ਨਾਨਕ ਦੇ ਨਾਮ ਦੀ ਮੋਹਰ ਲਗਾਉਣੀ, ਜੋ ਸਾਨੂੰ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਲੈ ਕੇ ਜੋ ਸਾਨੂੰ ਗੁਰਮੰਤਰ ਮਿਲਦਾ ਹੈ ਵਾਹਿਗੁਰੂ, ਉਸ ਮੰਤਰ ਨੂੰ ਜਪ ਕੇ ਆਪਾਂ ਇਸ ਭਵ ਸਾਗਰ ਤੋਂ ਪਾਰ ਹੋਣਾ ਹੈ। ਤਾਂ ਪਾਤਸ਼ਾਹ ਕਹਿੰਦੇ ਕਿ ਉਹ ਸੋਹਣੀਆਂ ਜੀਵ ਇਸਤਰੀਆਂ ਹੁੰਦੀਆਂ, ਜਿਹੜੀਆਂ ਆਪਣੇ ਪਰਮਾਤਮਾ ਨਾਲ ਹਰ ਵੇਲੇ ਉਸਦੇ ਰੰਗ ਵਿੱਚ ਰੰਗੀਆਂ ਹੁੰਦੀਆਂ ਹਨ। ਤਿਨਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਰੀਆਂ, ਕਹਿੰਦੇ ਉਹਨਾਂ ਦੀ ਸੋਭਾ ਗਿਣਤੀ ਨਹੀਂ ਕਰ ਸਕਦੇ ਆਪਾਂ, ਉਹਨਾਂ ਦੀ ਸੋਭਾ ਸਤਿਗੁਰ ਕਹਿ ਰਹੇ, ਦੇਖੋ ਪੰਚਮ ਪਿਤਾ ਕਹਿ ਰਹੇ, ਕਹਿੰਦੇ ਉਹਨਾਂ ਦੀ ਸੋਭਾ ਮੈਂ ਬਿਆਨ ਨਹੀਂ ਕਰ ਸਕਦਾ, ਗਣੀ ਨਹੀਂ ਕਰ ਸਕਦਾ ਆਪਾਂ, ਗਿਣਤੀ ਮਿਣਤੀ 'ਚ ਨਹੀਂ ਉਹਨਾਂ ਦੀ ਸੋਭਾ। ਜਿਵੇਂ ਕਿ ਇੱਕ ਜੀਵ ਹੁੰਦਾ ਨਾ ਗੁਰੂ ਕੇ ਪਿਆਰਿਓ, ਉਸਦੀ ਸਰਪੰਚ ਨਾਲ ਜਾਂ ਕਿਤੇ MLA ਨਾਲ ਜਾਂ ਵੱਡੇ ਅਫਸਰ ਨਾਲ ਕਿਸੇ ਨਾਲ ਵੀ ਉਸਦੀ ਬਣਦੀ ਹੈ ਨਾ, ਤਾਂ ਕੀ ਹੁੰਦਾ, ਉਸਦਾ ਬਹਿਣ ਖਲੋਣ ਵੱਡੇ ਅਫਸਰਾਂ ਨਾਲ ਹੁੰਦਾ ਅਤੇ ਉਹ ਬੜਾ ਆਪਣੀਆਂ ਸੋਭਨੀਕ ਸਮਝਦਾ ਆਪਣੇ ਕੋਲ, ਮੇਰਾ ਵੱਡੇ ਅਫਸਰਾਂ ਨਾਲ ਬਹਿਣਾ ਖਲੋਣਾ ਹੈ। ਲੇਕਿਨ ਭਗਤਾਂ ਦਾ ਬਹਿਣਾ ਖਲੋਣਾ ਉਸ ਮਾਲਕ ਨਾਲ ਹੁੰਦਾ ਹੈ ਜੋ ਖੰਡਾਂ ਬ੍ਰਹਿਮੰਡਾਂ ਦੇ ਮਾਲਿਕ ਹੈ। ਅਤੇ ਜਦੋਂ ਉਸ ਖੰਡਾਂ ਬ੍ਰਹਿਮੰਡਾਂ ਦੇ ਮਾਲਕ ਨੂੰ ਆਪਾਂ ਆਪਣਾ ਸਭ ਕੁਛ ਸੌਂਪ ਦਈਏ, ਉਸ ਪਰਮਾਤਮਾ ਨੂੰ ਆਪਣਾ ਬਣਾ ਲਈਏ, ਤਾਂ ਸਤਿਗੁਰ ਕਹਿੰਦੇ ਫਿਰ ਉਹਨਾਂ ਦੀ ਜਿਹੜੀ ਸੋਭਾ ਜਿਹੜੀ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਮਾਲਕ ਫਿਰ ਆਪ ਉਹਨਾਂ ਨੂੰ ਫਿਰ ਦੇਖੋ ਗੁਰੂ ਦਾ ਦਰਜਾ ਹੀ ਦੇ ਦਿੰਦਾ ਹੈ। ਜਿਹਨਾਂ ਭਗਤਾਂ ਨੇ ਪਰਮਾਤਮਾ ਨਾਲ ਬੰਦਗੀ ਕੀਤੀ ਨਾ, ਹੁਣ ਸਤਿਗੁਰ ਦੀ ਬਾਣੀ ਵਿੱਚ ਭਗਤ ਕਬੀਰਦਾਸ ਜੀ, ਇੱਕ ਭਗਤ ਰਵੀਦਾਸ ਜੀ, ਸੂਰਦਾਸ ਜੀ, ਰਾਮਾਨੰਦ ਜੀ, ਪਰਮਾਨੰਦ ਜੀ, ਧੰਨਾ ਜੀ, ਸਦਨਾ ਜੀ, ਤ੍ਰਿਲੋਚਨ ਜੀ, ਨਾਮਦੇਵ ਜੀ, ਦੇਵ ਜੀ, ਹੋਰ ਵੀ ਕਈ ਗੁਰਸਿੱਖ ਭੱਟ ਸਾਹਿਬਾਨ ਭਗਤ ਸਾਹਿਬਾਨ ਹੈ, ਉਹ ਕਈਆਂ ਦੀ ਬਾਣੀ ਵੀ ਨਹੀਂ ਆ, ਉਹਨਾਂ ਦਾ ਵੀ ਨਾਮ ਲਿਖਿਆ, ਜਿਸ ਅਜਾਮਲ ਭਗਤ ਹੈ ਬਾਬਾ ਅਜਾਮਲ ਜੀ, ਬਿੱਦਰ ਜੀ, ਸੁਦਾਮਾ ਜੀ, ਜਾਂ ਹੋਰ ਕਈ ਭਗਤ ਹਨ, ਉਹਨਾਂ ਨੂੰ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਮਾਣ ਸਤਿਕਾਰ ਦੇ ਰਹੇ, ਅਤੇ ਆਪਾਂ ਸਾਰੇ ਉਹਨਾਂ ਨੂੰ ਇਹ ਆਪਾਂ ਸੀਸ ਕਿਉਂ ਨਹੀਂ ਬਣਨੇ ਆ, ਕਿਉਂ ਵਡਿਆਈ ਦਿੱਤੀ, ਇਹ ਤਾਂ ਕੀਤੀ ਇਹਨਾਂ ਨੂੰ ਭੱਟ ਸਾਹਿਬਾਨਾਂ ਨੂੰ, ਭਗਤ ਸਾਹਿਬਾਨਾਂ ਨੂੰ ਵਡਿਆਈ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਨੇ, ਕਿ ਉਹਨਾਂ ਨੇ ਮਾਲਕ ਦੀ ਬੰਦਗੀ ਕੀਤੀ, ਮਾਲਕ 'ਚ ਇੱਕ ਮਿਕ ਹੋ ਗਏ, ਜੋਤੀ ਸੰਗ ਜੋਤ ਰਲੀ, ਉਹਨਾਂ ਦੀ ਜੋਤੀ ਸੰਗ ਪਰਮ ਜੋਤ ਨਾਲ, ਪਰਮਾਤਮਾ ਦੀ ਜੋਤ ਨਾਲ ਜੋਤ ਰਲ ਗਈ, ਤਾਂ ਮਾਲਕ ਨੇ ਵਡਿਆਈ ਦਿੱਤੀ ਹੈ। ਕਿਉਂਕਿ ਸੰਸਾਰ ਦੀ ਆਪ ਜੀ ਅਗਰ ਵਡਿਆਈ ਢੂੰਡਣ ਲੱਗੋਗੇ ਨਾ ਗੁਰੂ ਪਿਆਰਿਓ, ਤਾਂ ਥੋੜ੍ਹੇ ਦਿਨ ਵਾਸਤੇ ਹੁੰਦੀ ਆ, ਕੁਛ ਸਮੇਂ ਵਾਸਤੇ ਹੁੰਦੀ ਆ, ਜਾਂ ਕੁਛ ਦਿਨ ਵਾਸਤੇ, ਕੁਛ ਮਹੀਨੇ ਵਾਸਤੇ, ਕੁਛ ਸਾਲ ਵਾਸਤੇ, ਕਿਉਂਕਿ ਦੁਨੀਆ ਕੀ ਵਡਿਆਈਆਂ ਕਬ ਨਹੀਂ ਆਵੇਗਾ, ਸਤਿਗੁਰੂ ਦੇ ਬਚਨ ਹੈ ਕਿ ਦੁਨੀਆ ਦੀ ਬੜੀਆਂ ਕਿਤੇ ਕੰਮ ਨਹੀਂ ਆਉਣੀਆਂ। ਕੰਮ ਕੀ ਆਉਣਾ? ਹਰੀ ਦਾ ਨਾਮ, ਬਸ ਹਰੀ ਦੇ ਨਾਮ ਨੇ ਹੀ ਸਾਡਾ ਸੰਗੀ, ਸਾਡਾ ਸਾਥੀ, ਸਾਡਾ ਸਹਾਈ ਹੋਣਾ ਹੈ।
ਤਾਂ ਪਾਤਸ਼ਾਹ ਅੱਗੇ ਕਹਿੰਦੇ ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸੇਲੜੀਆਂ। ਉਹਨਾਂ ਦਾ ਤਨ ਅਤੇ ਉਹਨਾਂ ਦਾ ਮਨ ਦੋਇਆ ਹਰਿਆ ਭਰਿਆ ਹੋ ਜਾਂਦਾ ਹੈ, ਮੋਲਿਆ ਭਾਵ ਖਿੜ ਜਾਂਦਾ ਹੈ ਰਾਮ ਸਿਉ, ਰਾਮ ਦੇ ਰੰਗ ਵਿੱਚ, ਪਰਮਾਤਮਾ ਦੀ ਬੰਦਗੀ ਵਿੱਚ। ਤੋ ਬੰਦਗੀ ਕਿਵੇਂ ਕਰਦੇ ਆ? ਸੰਗ ਸਾਧ ਸਹੇਲੜੀਆਂ, ਉਹਨਾਂ ਦਾ ਸੰਗੀ, ਉਹਨਾਂ ਦਾ ਸਾਥੀ ਕੌਣ ਬਣਦਾ? ਸਾਧੂ। ਉਹਨਾਂ ਦਾ ਸਾਥੀ ਕੌਣ ਬਣਦੇ ਹੈ? ਗੁਰਸਿੱਖ ਪਿਆਰੇ, ਗੁਰਮੁਖ ਪਿਆਰੇ, ਸੰਤ ਸਾਧੂ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਵਿੱਚ ਆਪਣੀ ਜੋ ਹੈ ਸਵਾਸ ਵਾਸ ਉਸ ਮਾਲਕ ਦਾ, ਵਾਹਿਗੁਰੂ ਜੀ ਦਾ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਭਗਤੀ ਕਰਦੇ ਹਨ। ਸਤਿਗੁਰ ਕਹਿੰਦੇ ਕਿ ਉਹਨਾਂ ਨੇ ਆਪਣਾ ਤਨ ਮਨ ਸਭ ਕੁਛ ਆਪਣਾ ਮਾਲਕ ਨੂੰ ਸਮਰਪਣ ਕੀਤਾ ਹੁੰਦਾ ਹੈ। ਹੁਣ ਦੇਖੋ ਗੁਰੂ ਪਿਆਰੇ, ਸੰਸਾਰ ਵਿੱਚ ਆਪ ਜੀ ਨੂੰ ਭੇਖ ਕਰਕੇ ਸਾਧੂ ਬੜੇ ਮਿਲਣਗੇ, ਲੇਕਿਨ ਅਸਲੀ ਸਾਧੂ ਉਹ ਹੈ ਜੋ ਸਤਿਗੁਰ ਕਹਿੰਦੇ ਪ੍ਰਭ ਜੀ ਵਸੇ ਸਾਧਗੀ ਰਸਨਾ। ਸਾਧੂ ਦੀ ਰਸਨਾ 'ਤੇ ਉਹ ਪਰਮਾਤਮਾ ਵਸਦਾ ਹੈ। ਕਿਉਂ ਵਸਦਾ ਹੈ? ਕਿਉਂਕਿ ਹਰ ਵੇਲੇ ਉਹ ਰਸਨਾ ਜਿਹੜੀ ਹੈ ਵਾਹਿਗੁਰੂ ਵਾਹਿਗੁਰੂ ਕਰਦੀ ਹੈ, ਤਾਂ ਵਸਦਾ ਹੈ। ਅਤੇ ਗੁਰੂ ਪਿਆਰਿਓ, ਅਤੇ ਸਤਿਗੁਰ ਕਹਿੰਦੇ ਸਾਧੂ ਨੂੰ ਜਦੋਂ ਨਾ ਆਪਾਂ ਦੇਖਾਂਗੇ ਨਾ, ਤਾਂ ਉਹਦੇ ਦਰਸ਼ਨ ਕਰਕੇ ਹੀ ਜੀਵ 'ਚ ਨਿਹਾਲ ਹੋ ਜਾਂਦਾ ਹੈ। ਅਤੇ ਉਹਨਾਂ ਦੇ ਸੰਗ ਕਰਕੇ ਸਾਨੂੰ ਜ਼ਿਆਦਾ ਘਾਲਣਾ ਘਲਣੀ ਨਹੀਂ ਪੈਂਦੀ, ਕਿਉਂਕਿ ਪਾਤਸ਼ਾਹ ਵਚਨ ਕਹਿੰਦੇ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋ ਨਿਹਾਲ। ਜ਼ਿਆਦਾ ਸਾਨੂੰ ਮੁਸ਼ਕਤ ਨਹੀਂ ਕਰਨੀ ਪੈਂਦੀ, ਕਿਉਂਕਿ ਉਹ ਸਾਨੂੰ ਸਿਖਾਉਂਦੇ ਹਨ ਕਿ ਜ਼ੋਰ ਨਾ ਜੁਗਤੀ ਛੁੱਟੇ ਸੰਸਾਰ। ਇਹ ਜ਼ੋਰ ਨਾਲ ਨਹੀਂ, ਇਹ ਜੁਗਤੀ ਨਾਲ ਸੰਸਾਰ ਛੁੱਟਣਾ, ਭਾਵ ਕਿ ਪਰਮਾਤਮਾ ਦੀ ਬੰਦਗੀ ਕਰਕੇ। ਜੇ ਆਪਾਂ ਜ਼ੋਰ ਨਾਲ ਕਹੀਏ ਕਿ ਆਪਾਂ ਛੁੱਟ ਜਾਵਾਂਗੇ, ਨਹੀਂ। ਜੇ ਲੇਖਾ ਆਪਾਂ ਕਹੀਏ ਕਿ ਲੇਖਾ ਦੇ ਦਾਂਗੇ, ਆਪਾਂ ਨਹੀਂ ਹੋ ਸਕਦੇ। ਪਿਆਰ ਪ੍ਰੇਮਾ ਭਗਤੀ, ਜੋ ਤਾਂ ਪ੍ਰੇਮਾ ਭਗਤੀ ਨਹੀਂ ਕਰੋਗੇ, ਉਹ ਤਾਂ ਗੱਲ ਨਹੀਂ ਰਹਿਣੀ, ਕਿਉਂਕਿ ਗੋਬਿੰਦ ਪਾਓ ਭਗਤ ਕਾ ਭੁੱਖਾ, ਉਹ ਭਗਤੀ ਦਾ ਭੁੱਖਾ ਹੈ, ਪਿਆਰ ਦਾ ਭੁੱਖਾ ਹੈ। ਤਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਸਾਚ ਕਹੋ ਸੁਣ ਲਏ ਸਵੇ, ਜਿਨ ਪ੍ਰੇਮ ਕੀ ਉਹ ਤਿਨਹੀ ਪ੍ਰਾਪਾਇਆ। ਇਹ ਕੌਣ ਸਮਝਾਏਗਾ ਸਾਨੂੰ? ਕੋਈ ਗੁਰਸਿੱਖ, ਗੁਰੂ ਕਾ ਪਿਆਰਾ, ਗੁਰਮੁਖ ਐਸੇ ਜਨ ਜਿਹੜੇ ਵਿਰਲੇ ਵਿਰਲੇ ਹੁੰਦੇ ਆ, ਜਿਹਨਾਂ ਨੂੰ ਬਾਣੀ 'ਚ ਧੰਨ ਕਿਹਾ ਹੈ, ਕਿਉਂਕਿ ਹਰੀ ਅਤੇ ਹਰੀ ਦੇ ਜਨ ਇੱਕੋ ਜਿਹੇ ਹੁੰਦੇ ਹੈ। ਜੋ ਪਾਤਸ਼ਾਹ ਕਹਿੰਦੇ ਨਾ ਬਾਣੀ ਸਾਨੂੰ, ਹਰ ਜਨ ਹਰ ਹਰ ਜਨ ਦੋਏ ਇੱਕ ਹੈ, ਵੀ ਵਿਚਾਰ ਕਸ਼ਨਾ ਹੈ, ਜਲ ਤੇ ਉੱਪਰ ਤਰੰਗ ਜੀ ਜਲ ਹੀ ਵਿਖੇ ਸਵਾਰ। ਜੇ ਜਲ ਦੇ ਉੱਪਰ ਪਾਣੀ ਦੇ ਉੱਪਰ ਬੁਲਬੁਲੇ ਉੱਠਦੇ ਨਾ, ਤੇ ਬੁਲਬੁਲੇ ਉਹਦੇ ਵਿੱਚ ਹੀ ਸਮਾ ਜਾਂਦੇ, ਲਹਿਰਾਂ ਉੱਠਦੀਆਂ ਸਮੁੰਦਰ ਵਿੱਚ, ਲਹਿਰਾਂ ਸਮੁੰਦਰ 'ਚ ਸਮਾ ਜਾਂਦੀਆਂ। ਇਸੇ ਤਰ੍ਹਾਂ ਉਹ ਹਰੀ ਦੇ ਪਿਆਰੇ ਹੁੰਦੇ ਹਨ। ਅਤੇ ਆਪਾਂ ਕੁਸੰਗਤ ਨਹੀਂ ਕਰਨੀ, ਆਪਾਂ ਸੰਗਤ ਕਰਨੀ ਹੈ, ਉਹਨਾਂ ਨਾਲ ਆਪਣਾ ਬਹਿਣਾ ਖਲੋਣਾ ਹੁਣ ਪਿਆਉਣਾ ਚਾਹੀਦਾ, ਜਿਹੜੇ ਸਾਨੂੰ ਮਾਲਕ ਨਾਲ ਨਾਮ ਨਾਲ ਜੋੜੇ, ਸਾਨੂੰ ਬਾਣੀ ਨਾਲ ਜੋੜੇ। ਤਾਂ ਪਾਤਸ਼ਾਹ ਕਹਿੰਦੇ ਆ, ਸਾਧ ਜਨਾਂ ਦੇ ਬਾਹਰੀ ਸੇ ਰਹਿਣ ਅਕੇਲੜੀਆਂ। ਸਾਧੂ ਜਨਾਂ ਦੇ ਬਾਹਰ ਭਾਵ ਕੇ ਜਿਹੜੇ ਸੰਗਤ ਨਹੀਂ ਕਰਦੇ, ਨਾਮ ਸਿਮਰ ਨਹੀਂ ਕਰਦੇ, ਜਿਹੜੇ ਉਹਨਾਂ ਦਾ ਗੁਰੂ ਦੇ ਪਿਆਰਿਆਂ ਸੰਗ ਨਹੀਂ ਕਰਦੇ, ਸਤਿਗੁਰ ਕਹਿੰਦੇ ਉਹ ਅਕੇਲੇ ਹੀ ਰਹਿੰਦੇ ਹਨ, ਭਾਵ ਕੇ ਇਕੱਲੀਆਂ ਰਹਿੰਦੀਆਂ ਉਹ ਜੀਵ ਇਸਤਰੀਆਂ। ਕਿਉਂਕਿ ਉਹਨਾਂ ਦਾ ਇੱਥੇ ਤਾਂ ਬੜੇ ਸਾਥੀ ਮਿਲਣਗੇ ਉਹਨਾਂ ਦੇ, ਲੇਕਿਨ ਦਰਗੇ ਵਿੱਚ ਉਹਨਾਂ ਦੀ ਕਿਤੇ ਵੀ ਪੱਤ ਨਹੀਂ ਰੱਖੀ ਜਾਂਦੀ, ਕਿਉਂਕਿ ਪਾਤਸ਼ਾਹ ਨੇ ਸਾਡੇ ਬਚਨ ਹਨ ਉਹਨਾਂ ਨੂੰ ਸਮਝਾਉਣਾ ਕੀਤਾ ਸਾਨੂੰ ਕਿ ਗੁਰੂ ਦੀ ਬਿਨਾਂ ਤੈਨੂੰ ਕਿਤੇ ਪੱਤ ਨਹੀਂ ਮਿਲੀ। ਗੁਰਬਿਨ ਨਾ ਹੀ ਪੱਤ, ਪੱਤ ਬਿਨ ਪਾਰ ਨਾ ਪਾਏ, ਨਾ ਹੀ ਤੂੰ ਇੱਜ਼ਤ ਬਿਨਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਣਾ, ਅਤੇ ਨਾ ਹੀ ਤੈਨੂੰ ਗੁਰੂ ਤੋਂ ਬਿਨਾਂ ਤੈਨੂੰ ਪੱਤ, ਤੇਰੀ ਇੱਜ਼ਤ ਮਿਲਣੀ, ਤੈਨੂੰ ਮਾਣ ਮਿਲਣਾ, ਸਤਿਕਾਰ ਮਿਲਣਾ। ਤਾਂ ਸਤਿਕਾਰ ਆਪਾਂ ਲੋੜਨਾ ਸਿਰਫ ਗੁਰੂ ਪਿਆਰਿਓ ਮਾਲਕ ਦੀ ਦਰਗਾਹ ਵਿੱਚ, ਦੁਨੀਆਂ ਦਾ ਸਤਿਕਾਰ ਨਹੀਂ। ਅਤੇ ਪਾਤਸ਼ਾਹ ਕਹਿੰਦੇ ਆ, ਤਿੰਨ ਦੁੱਖ ਨਾ ਕਬੂ ਉਤਰੇ ਸੇ ਜੰਮ ਕੇ ਵਸ ਪੜੀਆਂ। ਉਹਨਾਂ ਦਾ ਫਿਰ ਕਦੇ ਵੀ ਦੁੱਖ ਨਹੀਂ ਉਤਰਦਾ। ਦੁੱਖ ਕਿਹੜਾ, ਸਭ ਤੋਂ ਵੱਡਾ ਦੁੱਖ ਕਿਹੜਾ? ਆਪਾਂ ਕਹਿ ਦਾਂਗੇ ਨਾ ਸਾਡੇ ਸਰੀਰ ਦਾ ਕੋਈ ਦੁੱਖ, ਲੱਤ ਪੈਰ ਹੁੰਦਾ, ਢਿੱਡ ਦਰਦ ਹੁੰਦਾ, ਸਿਰ ਦਰਦ ਹੁੰਦਾ, ਨਹੀਂ, ਇਹ ਦੁੱਖ ਨਹੀਂ ਹੈ। ਸਭ ਤੋਂ ਦੁੱਖ ਵੱਡਾ ਹੈ, ਉਹ ਬਾਬੇ ਨਾਨਕ ਨੇ ਦੱਸਿਆ, ਕਹਿੰਦੇ ਦੁੱਖ ਵਿਛੋੜਾ, ਸਭ ਤੋਂ ਵੱਡਾ ਦੁੱਖ ਹੈ ਵਿਛੋੜਾ। ਵਿਛੋੜਾ ਕਿਹੜਾ? ਮਾਲਕ ਨਾਲ ਜਿਹੜਾ ਸਾਡਾ ਵਿਛੋੜਾ ਪਿਆ ਹੈ। ਜੋ ਪਾਤਸ਼ਾਹ ਬਾਣੀ ਸ਼ੁਰੂ 'ਚ ਕਿਹਾ ਤਾ, ਕਹਿੰਦੇ ਕਿਰਤ ਕਰਮ ਕੇ ਵਿਛੜੇ, ਜਿਹੜਾ ਆਪਾਂ ਕਰਮਾਂ ਕਰਕੇ ਮਾਲਕ ਨੂੰ ਵਿਛੜ ਚੁੱਕੇ, ਸਭ ਤੋਂ ਵੱਡਾ ਵਿਛੋੜਾ ਇਹ ਹੈ। ਆਪਾਂ ਗੁਰੂ ਪਿਆਰੇ ਹੋਰ ਦੁੱਖ ਜਿਹੜਾ ਹੈ, ਜਿਹੜਾ ਦੁੱਖ ਹੋਰ ਆਪਾਂ ਕਹਿੰਦੇ ਹਾਂ ਕਿ ਸਾਨੂੰ ਇਹ ਦੁੱਖ ਹੈ, ਇਹ ਦੁੱਖ ਹੈ, ਧੀ ਪੁੱਤ ਦਾ ਦੁੱਖ ਹੈ, ਫਲਾਣਾ ਦੁੱਖ ਹੈ, ਔਰਤ ਨੂੰ ਮਰਦ, ਮਰਦ ਨੂੰ ਔਰਤਾਂ, ਕਿਸ ਨਾਲ ਵਿਚਾਰਾਂ ਕਰਕੇ ਟਕਰਾਵ ਹੁੰਦਾ ਅਤੇ ਉਹ ਦੁੱਖ ਹੈ, ਅਤੇ ਇਹ ਦੁੱਖ ਨਹੀਂ ਹੈ। ਦੁੱਖ ਅਸਲ ਵਿੱਚ ਗੁਰੂ ਪਿਆਰੇ
मालक का विछोड़ा है। तो जदों मालक ना साड़ा प्यार पै गया, मालक ना साड़ा संजोग हो गया, मालक नाल मिलाप हो गया, तो फिर ये दुख भी विछोड़ा भी दुख जिहड़ा है ये खत्म हो जाना है। तो पातशाह कहिंदे जिन्हें फिर ये दुख जिहड़ा उन्हां नूं कदे नहीं उतरदा जिहड़े फिर कल्ले रहिंदे हन, जिहड़े संगत नहीं करदे, नाम सिमरन बाणी दा अभ्यास नहीं करदे। सतगुरु कहिंदे फिर कल्ले रहिंदे हन अते ओह कदे भी दुख उन्हां दा उतरदा नहीं अते ओह जम के वस पड़ियां, तो वह फिर जम दे वस विच पड़ जांदियां। बार बार जन्मा, बार बार मरन, बार बार 84 लाख के गेड़ में जाते, फिर उतों करोड़ों साल बाद फिर मनुखा जामा मालक कृपा करे तो दे, नहीं तो फिर वह खेड़ विच खत्म हो जाता। कहता पा के आवन जाण उहदा लग्या रहिंदा है, उहदा ये दुख जिहड़ा खत्म नहीं होंदा। तो अगे पातशाह कहिंदे जिनी राह पिया प्रभ आपना से दिसन नित खड़ियां, जिन्होंने परमात्मा प्रभु नूं राह पिया प्यार किया, उहदी बंदगी की, नित सदा ही वह नित खड़े रहते हैं, सावधान खड़े रहते हैं, भाव के सुचेत रहते हैं, माया के प्रभाव तो सुचेत रहते हैं, काम क्रोध लोभ मोह अहंकार तो सुचेत रहते हैं, जिथे निंदा हो रही उतों अपना पासा वट लेंगे, जिथे कोई क्रोध हो रहा उतों पासा वट लेंगे, वो सुचेत रहते हैं। तो आप सारे सुचेत रहना है, ये पांच पहरू जिहड़े है ना ये कदे भी सानू ढा लैणगे, इन्हां पंजां चोरां कोलों बच के रहना हमेशा। तो बचना ताही है वह है गुरु का शब्द, गुरु के शब्द का हमेशा ही अभ्यास करो। अगर मूल मंत्र करते हो, स्वास क्रास वाहिगुरु सिमरन करते हो, करी जाओ बस, करी जाओ बस, ता ही इस चीज़ को आप इस विचार को बच सकते हैं, और कोई तरीका नहीं है। फिर अगे सतगुर कहते हैं रतन जवेहर लाल हर कंठ तिना चढ़िया, जिमें कि रतन पाए होंगे हीरे जवाहरात एक जीव स्त्री ने पाए होंगे गले में सोभनीक होंगे ना, इस तरह भगतों का बेशक वह नज़र नहीं आता, लेकिन वह गुरु का शब्द का जोड़ा अभ्यास करते रहते हैं, उन्होंने कंठ में वह मालिक का नाम चलता रहता है, वह रतन उसनू रतन भी किया, जवाहर भी किया, उस तो वड्डी शे है वो नाम जोड़ा है, बहुत वड्डी अपनी एक खजाना है एक गुरु प्यारे। वो खजाने के अगे बाकी दुनिया के सारे खजाने जोड़े है फेल हैं, सारे विफल हैं। तो पातशाह कहते ऐसे जन जोड़े हैं उन्होंने कंठ में सदीव ही वो मालक का नाम चलता है, हार परोया हों, उन्होंने नानक वाशे तूर तिन प्रभ सरनी दर पड़ी हैं। तो पातशाह कहते पंचम पिता कहते हैं कि मैं भी ऐसे गुरसिखा भी ऐसे गुरु प्यारियों का धूड़ मंगना हाँ, जिहड़े सरनी दर पड़ी हाँ, जिहड़े मालक दे सरन विच पाव के मालक दे दर ते, मालक दर ते पैना की ये नहीं कि गुरुद्वारे डुडी जाके पैना, नहीं, मालक दे दर ते पैना पाव के हमेशा ही बाणी का जाप करते हाँ, हमेशा ही मालक दे नाम नाल जुड़े होंदे हन, हमेशा ही वो अपने अंदर लगातार आनंद धुना सुनते हैं, नाम च समाए होंदे हन। तो सतगुर कहते उन्हां दी मैं धूड़ मंगना हाँ। तो अगे अखीर च कहते सतगुर मंगर प्रभ आराधना बहुट ना चन बड़ी, मंगर के महीने के सतगुर कहते जड़े उस परमात्मा ना आराधन गए वह कदे भी जन्म मरण विच नहीं आणगे। वह क्यों नहीं आणगे? क्योंकि गुरु प्यारे मंगर के महीने में आराध लो तो फिर आने वाले समय जड़े है वह आप जी पक्का लगातार फिर भुख लगन लग पेगी, क्योंकि जिदें कि भुख लगी है ना, तन की भुख लगी होंगी है, फिर वह नहीं देखता कि ये रोटी चोपड़ी है, वो नहीं देखता कि लुखी रोटी है, ये सब्जी घट है, ज कुछ वो किसी ना किसी तरीके ना अपनी भुख मिटाना मिटाएगा, वो जिन्हों भुख लगी है, तो जिन्हों भुख नहीं ना लगी तो गुरु के प्यारे देख लो भावें चोपड़िया रोटियां होते कोल, भावें जिन्हें मर्जी पदार्थ बना के रखे हो, उसनू वो नुक्स कटेगा कटेगा, क्यों कटेगा? क्योंकि भुख नहीं लगी उसनू। इस तरह जे भुख लगी है सानू तो गुरुख प्यारे फिर साडा ये जन्म मरण खंडन हो जाएगा। तो भुख सतगुरु जी कही है कि मंगर के महीने आराधना शुरू कर दो, फिर अगे आने वाले समय आटोमैटिक फिर साड़ी जिहड़ा एक अभ्यास बन जाएगा, फिर भुख लगन लग जाएगी सानू। तो सतगुरु सानू बाणी समझाना करते रहे कि ये ठंडी ठंडा महीना देखो, ना कोई गर्मी है ज़्यादा, ना ही गुरु प्यारे इस महीने ज़्यादा ठंड होंगी है, नार्मल मौसम होंगे, बड़ा सोहना मौसम होंगे,
ਤੇ ਇਹਦੇ ਵਿੱਚ ਸਤਿਗੁਰੂ ਕਹਿੰਦੇ ਹੈਗੇ ਭਾਵੇਂ ਰਚਾਈਆਂ 'ਚ ਬਹਿ ਕੇ ਭਾਵੇਂ ਜਿੱਥੇ ਮਰਜ਼ੀ ਬਹਿ ਕੇ ਆਪਾਂ ਵਾਹਿਗੁਰੂ ਕਰੀਏ ਤਾਂ ਕਿ ਇਹ ਜੀਵਨ ਸਾਡਾ ਸਫਲ ਹੋ ਜਾਏ ਅਤੇ ਸਾਡੀ ਆਦਤ ਬਣ ਜਾਏ ਵਾਰ ਵਾਰ ਜਪਣ ਦੀ। ਤਾਂ ਆਓ 2 ਮਿੰਟ ਪਰਮਾਤਮਾ ਦੇ ਨਾਮ ਦੀ ਮੋਹਰ ਲਾਈਏ, ਅੱਜ ਤੋਂ ਹੀ ਕਮਾਉਣਾ ਸ਼ੁਰੂ ਕਰੀਏ। ਸਾਰਿਆਂ ਚਰਨਾਂ 'ਚ ਬੇਨਤੀ, ਸਾਰੇ ਕਰੋ ਕਿਰਪਾ, ਆਪਾਂ ਮਾਲਕ ਦੇ ਕੋਲ ਬੈਠੀਏ, ਉਹੀ ਸੋਹਣੇ ਲੱਗਦੇ ਹਨ। ਵਾਹ ਵਾਹ ਕਰੇ ਸਹੀ ਜਨ ਸੋਹਣੇ, ਉਹ ਸੋਹਣੇ ਹਨ ਜਿਹੜੇ ਵਾਹ ਵਾਹ ਕਰਦੇ ਹਨ, ਵਾਹਿਗੁਰੂ ਵਾਹਿਗੁਰੂ ਕਰਦੇ ਹਨ, ਜਿਹੜੇ ਮਾਲਕ ਕੋਲ ਬੈਠਦੇ ਹਨ। ਹੁਣ ਆਪਾਂ ਸਤਿਗੁਰ ਨੇ ਕਿਹਾ ਨਾ, ਮੰਗਰ ਮਾਹ ਸੁਹੰਦੀ ਹਰ ਪੀਰ ਸੰਗ ਬੈਠੜੀ ਆ। ਆਓ ਬੈਠੀਏ ਆਪਾਂ ਮਾਲਕ ਕੋਲ, ਬਹਿਣਾ ਇਹ ਨਹੀਂ ਕਿ ਚਾਹੇ ਗੁਰਦੁਆਰਾ ਸਾਹਿਬ ਬਹਿ ਜਾਣਾ ਅਤੇ ਆ ਕੇ ਫਿਰ ਆਪਾਂ ਕਈ ਕੀ ਦੇਖਣੇ ਬਜ਼ੁਰਗ, ਕਈ ਕੀ ਉਮਰ ਹੋ ਗਈ ਉਹਨਾਂ ਨੂੰ ਗੁਰਦੁਆਰਾ ਸਾਹਿਬ ਜਾਂਦਿਆਂ ਨੂੰ, ਤਾਂ ਅੱਜ ਤੱਕ ਉੱਥੇ ਖਲੋਤੇ ਆ, ਕਿਉਂਕਿ ਇਹ ਕਮਾਇਆ ਨਹੀਂ ਨਾ ਆਪਾਂ, ਗੁਰੂ ਦੇ ਸ਼ਬਦ ਨੂੰ ਕਮਾਇਆ ਨਹੀਂ। ਜੋ ਕਮਾਵਾਂਗੇ ਫਿਰ ਗੱਲ ਬਣਨੀ ਗੁਰੂ ਪਿਆਰਿਓ। ਤਾਂ ਆਓ ਮਾਲਕ ਦੇ ਨਾਮ ਨਾਲ ਸਾਂਝ ਪਾਈਏ, ਬੈਠੀਏ ਅਕਾਲ ਪੁਰਖ ਵਾਹਿਗੁਰੂ ਕੋਲ, ਅਤੇ ਸਾਰਿਆਂ ਚਰਨਾਂ 'ਚ ਬੇਨਤੀ ਕਿ ਜਿਹਨੂੰ ਆਪਾਂ ਸਿਮਰਨ ਕਰਨਾ ਹੈ, ਆਪਣੀ ਆਵਾਜ਼ ਨੂੰ ਆਪ ਸੁਣਨਾ ਹੈ, ਨੇਤਰ ਆਪਾਂ ਬੰਦ ਰੱਖਣੇ ਹੈ। ਜੋ ਪਾਤਸ਼ਾਹ ਕਹਿੰਦੇ ਹਰ ਕਾਲ ਸਿਮਰਨ, ਸੁਣ ਮਨ ਕਾਨੀ ਸੁੱਖ ਪਾਵੇ ਹਰ ਦੁਆਰ ਪ੍ਰਾਣੇ। ਤੂੰ ਸੁੱਖ ਪਾਏਗਾ, ਤੈਨੂੰ ਸਦੀਵੀ ਸੁੱਖ ਪਾਏਗਾ, ਤੈਨੂੰ ਦੁੱਖ ਜਿਹੜਾ ਹੈ ਉਹ ਉੱਤਰ ਜਾਏਗਾ, ਖਤਮ ਹੋ ਜਾਏਗਾ। ਜੰਮ ਦੇ ਬਸ ਵਿੱਚ ਨਹੀਂ ਪੜਾਂਗੇ ਆਪਾਂ, ਤਾਂ ਕਰੋ ਕਿਰਪਾ ਸਾਰੇ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਗਰੁਖ ਪਿਆਰਿਓ, ਇਸ ਨਾਮ ਦੀ ਕਮਾਈ ਕਰੀਏ ਅਤੇ ਅਸੀਸਾਂ ਬਖਸ਼ੋ, ਤਾਂ ਕਿ ਮਾਲਕ ਦੀ ਉਸਤਤ ਕਰਕੇ ਆਪਣੇ ਜੀਵਨ ਨੂੰ ਜਿੱਤ ਕੇ ਜਾਈਏ। ਅਤੇ ਸਾਰਿਆਂ ਚਰਨਾਂ 'ਚ ਬੇਨਤੀ, ਆਰਾਧਨਾ ਸ਼ੁਰੂ ਕਰੀਏ ਆਪਾਂ, ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਨਾ ਸ਼ੁਰੂ ਕਰੀਏ, ਤਾਂ ਕਿ ਇਹ ਜੀਵਨ ਦੀ ਬਾਜ਼ੀ ਨੂੰ ਜਿੱਤ ਕੇ ਜਾਈਏ। ਸੁਗਰੁਖ ਪਿਆਰੇ, ਕੁਟਾਨ ਕੁਟਾਨ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ ਦਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਆਪਾਂ ਮਾਲਕ ਦੀ ਉਸਤਤ ਕੀਤੀ, ਅਕਾਲ ਪੁਰਖ ਨੇ ਕਿਰਪਾ ਕੀਤੀ, ਐਸੇ ਗੁਰਮੁੱਖਾਂ ਦਾ ਸੰਗ ਬਖਸ਼ਿਆ, ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਦਰਮਾਲਾ, ਤਾਂ ਕਿ ਉਹਨਾਂ ਦਾ ਸੰਗ ਕਰਕੇ ਆਪਾਂ ਇਹ ਗਿਆਨ ਮਾਲਕ ਨੇ ਬਖਸ਼ਿਸ਼ ਕੀਤਾ ਹੈ। ਸੋ ਐਸੇ ਗੁਰਮੁੱਖਾਂ ਦਾ, ਸਾਧੂਆਂ ਦਾ ਸੰਗ ਮਾਲਕ ਦੀ ਦਿਆ ਕਰਕੇ ਮਿਲਦਾ ਹੈ, ਕਿਉਂਕਿ ਸਤਿਗੁਰ ਕਹਿੰਦੇ ਨਾ, ਕਿਰਪਾ ਕਰੇ ਪਾਰ ਬ੍ਰਹਮ ਤਾਂ ਹੋਵੇ ਸਾਧੂ ਸੰਗ। ਜਦੋਂ ਕਿਰਪਾ ਕਰਦਾ ਹੈ ਮਾਲਕ, ਉਹ ਸਾਧੂ ਦਾ ਐਸੇ ਗੁਰੂ ਦੇ ਪਿਆਰਿਆਂ ਸੰਗ ਬਖਸ਼ਦਾ ਹੈ। ਕੁਟਾਨ ਕੁਟਾਨ ਸ਼ੁਕਰਾਨਾ ਗੁਰਮੁੱਖਾਂ ਦਾ, ਕੁਟਾਨ ਕੁਟਾਨ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀਆਂ ਦਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਸੁਗਰੁੱਖ ਪਿਆਰੇ, ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ, ਅੱਖਰ ਵੱਧ ਘੱਟ ਪੁੱਛਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।